ਨੁਕਸਾਨ ਨੂੰ ਬਚਾਉਣ ਵਾਸਤੇ ਇੱਕ ਤੇ ਅੱਲਾਹ ਕੋਲੋਂ ਅਸੀਂ ਡਰਨਾ ਸ਼ੁਰੂ ਕਰੀਏ ਜੀ ਦੂਸਰਾ ਅਸੀਂ ਜਿਹੜੇ ਅੱਲਾਹ ਦੀ ਤਰਫੋਂ ਅਹਿਕਾਮਾਤ ਨੇ ਉਹਦੇ ਤੇ ਅਮਲ ਦਰਾਮਦ ਸ਼ੁਰੂ ਕਰ ਦਈਏ ਜੀ ਅਸੀਂ ਲੋਕਾਂ ਦਾ ਹੱਕ ਨਾ ਖਾਈਏ ਯਤੀਮਾਂ ਦਾ ਹੱਕ ਨਾ ਖਾਈਏ ਰਿਸ਼ਵਤ ਨਾ ਖਾਈਏ ਤੇ ਕਿਸੇ ਨਾਲ ਜ਼ਿਆਦਤੀ ਨਾ ਕਰੀਏ ਤੇ ਮੇਰਾ ਖਿਆਲ ਹੈਗਾ ਅਸੀਂ ਇਹਨਾਂ ਸੈਲਾਬਾਂ ਤੋਂ ਬਚ। ਅੱਜ ਦੀ ਸ਼ਖਸੀਅਤ ਪ੍ਰੋਗਰਾਮ ਦੇ ਨਾਲ ਨਾਜ਼ਰੀਨ ਮੈਂ ਤੁਹਾਡਾ ਆਪਣਾ ਮੇਜ਼ਬਾਨ ਸ਼ਮੀਮ ਅਹਿਮਦ ਕਿਲਾਨੀ ਹਾਜ਼ਰ ਖੁਦਮਤ ਹਾਂ ਤੇ ਨਾਜ਼ਰੀਨ ਅੱਜ ਜਿਹੜੀ ਸ਼ਖਸੀਅਤ ਮੇਰੇ ਨਾਲ ਮੌਜੂਦ ਨੇ ਕਿਸੇ ਤਾਰਫ ਦੀ ਮੁਹਤਾਜ ਨਹੀਂ। ਮੈਂ ਸਿਆਲਕੋਟ ਮੌਜੂਦ ਹਾਂ ਤੇ ਮੇਰੇ ਨਾਲ ਅਬਦਸ਼ਕੂਰ ਮਿਰਜ਼ਾ ਸਾਹਿਬ ਮੌਜੂਦ ਨੇ। ਸਲਾਹ ਮੁਤਾਸਰੀਨ ਵਾਸਤੇ ਇਹਨਾਂ ਬੜਾ ਕੰਮ ਕੀਤਾ ਹੈ। ਖਿਦਮਤ ਖਲਕ ਦਾ ਨਾਮ ਲਈਏ ਤੇ ਸਿਆਲਕੋਟ ਰੀਜਨ ਨਹੀਂ ਬਲਕਿ ਪੂਰੀ ਦੁਨੀਆ 'ਚ ਇਹਨਾਂ ਦਾ ਨਾਮ ਗੂੰਜਦਾ ਹੈ ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਹੈਡ ਮਰਾਲਾ ਤੇ ਜਿਹੜੀ ਸਲਾਬ ਦੇ ਨਾਲ ਲੋਕ ਮੁਤਾਸਰ ਹੋਏ ਨੇ ਜਾਂ ਸਲਾਬ ਤੋਂ ਮੁਤਾਸਰੀਨ ਨੂੰ ਕਿਵੇਂ ਅਸੀਂ ਆਉਣ ਵਾਲੇ ਵਕਤ ਵਿੱਚ ਮੁਸਤਕਬਲ ਮਹਿਫੂਜ਼ ਰੱਖ ਸਕਦੇ ਹਾਂ ਇਸ ਹਵਾਲੇ ਨਾਲ ਇਹਨਾਂ ਤਜਰਬਾਤ ਨਾਜ਼ਰੀਨ ਤੁਹਾਡੇ ਤੱਕ ਪਹੁੰਚਾਵਾਂਗੇ। अस्सलाम वालेकुम मिर्ज़ा साहब। ਵਾਲੇਕੁਮ ਸਲਾਮ। ਬਿਸਮਿल्लाह। ਬਹੁਤ ਸ਼ੁਕਰੀਆ ਇੱਕ ਤੇ ਸ਼ਮੀਮ ਸਾਹਿਬ ਬਹੁਤ ਸ਼ੁਕਰੀਆ ਤੁਸੀਂ ਇੰਨੀ ਦੂਰੋਂ ਤੁਸੀਂ ਸਿਆਲਕੋਟ ਤਸ਼ਰੀਫ ਲਿਆਏ ਹੋ। ਸ਼ੁਕਰੀਆ। ਔਰ ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਹੈ ਕਿ ਤੁਸੀਂ ਵੀ ਸੈਲਾਬ ਦੇ ਦੌਰਾਨ ਆਪਣੇ ਇਲਾਕੇ ਦੇ ਵਿੱਚ ਲੋਕਾਂ ਦੀ ਖਿਦਮਤ ਕੀਤੀ ਹੈ। ਦਰਅਸਲ ਇਹ ਬਹੁਤ ਹੀ ਮੁਸ਼ਕਿਲ ਵੇਲਾ ਸੀ ਸਾਰਿਆਂ ਵਾਸਤੇ ਜੀ ਲੇਕਿਨ ਇਸ ਮੁਸ਼ਕਿਲ ਦੀ ਇਬਤਦਾ ਸਿਆਲਕੋਟ ਤੋਂ ਹੁੰਦੀ ਹੈ ਜੀ ਔਰ ਉਸ ਵੇਲੇ ਹੁੰਦੀ ਹੈ ਜਿਸਲੇ ਬਜਵਾਤ ਦੇ ਇਲਾਕੇ ਤੋਂ ਦਰਿਆ ਚਨਾਬ ਜਿਹੜਾ ਹੈ ਜੰਮੂ ਤਵੀ ਜਿਹੜੀ ਹੈ ਮਨਾਵਰ ਤਵੀ ਜਿਹੜੀ ਹੈ ਕਸ਼ਮੀਰ ਤੋਂ ਰਿਆਸਤ ਮਕਬੂਜ਼ਾ ਜੰਮੂ ਕਸ਼ਮੀਰ ਤੋਂ ਪਾਕਿਸਤਾਨ ਵਿੱਚ ਤਿੰਨੋਂ ਦਰਿਆ ਜਿਸਲੇ ਆਉਂਦੇ ਨੇ ਤੇ ਉਹ ਫਿਰ ਇੱਥੇ ਆ ਕੇ ਤਬਾਹੀ ਮਚਾਉਂਦੇ ਨੇ। ਮਰਾਲਾ ਬੈਰਾਜ ਜਿਹੜਾ ਹੈ ਉਹ ਫਿਰ ਉਸ ਪਾਣੀ ਨੂੰ ਅੱਗੇ ਭੇਜਦਾ ਫਿਰ ਅਗਲੇ ਜਿਹੜੇ ਇਲਾਕੇ ਨੇ ਉਹ ਮੁਤਾਸਰ ਹੁੰਦੇ ਨੇ। ਮੇਰੇ ਸਾਹਿਬ ਅਸੀਂ ਮਰਾਲਾ ਤੋਂ ਗੱਲ ਸ਼ੁਰੂ ਕਰਾਂਗੇ। ਅਸੀਂ ਚਾਹਾਂਗੇ ਕਿ ਸਭ ਨਾਲੋਂ ਪਹਿਲਾਂ ਤੁਸੀਂ ਆਪਣੀ ਜ਼ਿੰਦਗੀ ਦੇ ਤਜਰਬੇ ਦੀ ਰੋਸ਼ਨੀ 'ਚ ਅਰਸਾ ਦਰਾਜ਼ ਤੁਹਾਨੂੰ ਹੋ ਗਿਆ ਇਸ ਮਰਾਲਾ ਦੇ ਨਾਲ ਵਬਸਤਗੀ ਤੇ ਇੱਥੇ ਕੁਰਬਤਦਾਰੀ ਤੇ ਖਿਦਮਤ ਖਲਕ ਤੇ ਮਰਾਲਾ ਦੱਸੋ ਕਿ ਕਿਹੜੀਆਂ ਐਸੀ ਇhtiyati ਤਦਾਬੀਰ ਅਸੀਂ ਇਖਤਿਆਰ ਕਰ ਸਕਨੇ ਆ ਤੇ ਆਉਣ ਵਾਲੇ ਮੁਸਤਕਬਲ 'ਚ ਮਰਾਲਾ ਬਰਾਜ ਦੇ ਅੰਦਰ ਇਸ ਤਰ੍ਹਾਂ ਦੀ ਪਾਲਿਸੀ ਇਖਤਿਆਰ ਕੀਤੀ ਜਾਏ ਸਾਡੇ ਹਕਾਮ ਸਾਡੀ ਇੰਤਜ਼ਾਮੀਆਂ ਸਾਡੇ ਅਦਾਰੇ ਇਸ ਤਰ੍ਹਾਂ ਦਾ ਕੰਮ ਕਰਨ ਕਿ ਅਸੀਂ ਆਪਣੇ ਮੁਲਕ ਨੂੰ ਆਪਣੇ ਮਰਾਲਾ ਤੋਂ ਥੱਲੇ ਐਡ ਖਾਨ ਕੀ ਐਡ ਕਾਦਰਾਬਾਦ ਥੱਲੇ ਚੰਗ ਤੱਕ ਜਿਹੜਾ ਸਾਡਾ ਖਿੱਤਾ ਹੈ ਮਹਿਫੂਜ਼ ਕਰ ਸਕਨੇ ਆ ਕਿਹੜੀ ਐਸੀ ਇhtiyati ਤਦਾਬੀਰ ਦੀ ਜ਼ਰੂਰਤ ਹੈ? ਪਹਿਲੀ ਗੱਲ ਤੇ ਇਹ ਹੈਗੀ ਹੈ ਕਿ ਹੁਣ ਜਿੰਨਾ ਅਸੀਂ ਕੁਦਰਤ ਨੂੰ ਜਿੰਨਾ ਫਿਤਰਤ ਨੂੰ ਅਸੀਂ ਖਰਾਬ ਕਰ ਚੁੱਕੇ ਹਾਂ ਜੀ ਉਹਦੀ ਵਜ੍ਹਾ ਨਾਲ ਮਾਹੌਲੀਆਤੀ ਜਿਹੜੀਆਂ ਤਬਦੀਲੀਆਂ ਨੇ ਉਹ ਤਬਦੀਲੀਆਂ ਇੰਨੀਆਂ ਖਤਰਨਾਕ ਨੇ ਕਿ ਉਹਦੇ ਨਾਲ ਬੱਦਲ ਜਿਹੜੇ ਨੇ ਨਾ ਜੀ ਉਹਨਾਂ ਦਾ ਵੀ ਮਿਜ਼ਾਜ ਬਦਲ ਗਿਆ ਹੈਗਾ ਜੀ। ਬਾਰਿਸ਼ਾਂ ਜਿਹੜੀਆਂ ਨੇ ਪਹਿਲੇ ਜਿਹੜੀ ਝੜੀ ਲੱਗਦੀ ਸੀ ਨਾ ਹਫਤਾ ਬਾਰਿਸ਼ ਹੁੰਦੀ ਸੀ ਤੇ ਫਿਰ ਕੋਈ ਕਿਤੇ ਕੋਈ 50-60 ਮਿਲੀਮੀਟਰ ਬਾਰਿਸ਼ ਹੁੰਦੀ ਸੀ। ਹੁਣ ਤੇ ਉਹ ਬਾਰਿਸ਼ ਜਿਹੜੀ ਹੈ ਨਾ ਘੰਟਿਆਂ ਤੇ ਮਿੰਟਾਂ 'ਚ ਹੁੰਦੀ ਹੈ ਠੀਕ ਹੈ। ਔਰ ਹੁਣ ਤੇ ਇਹ ਵੀ ਹੈਗਾ ਕਿਉਂਕਿ ਅਸੀਂ ਮਾਹੌਲ ਨੂੰ ਇੰਨਾ ਖਰਾਬ ਕਰ ਦਿੱਤਾ ਹੈਗਾ ਦਰਖਤ ਅਸੀਂ ਬਿਲਕੁਲ ਕੱਟ ਦਿੱਤੇ ਨੇ ਔਰ ਪਾਕਿਸਤਾਨ ਵਿੱਚ ਤੇ ਬਦਕਿਸਮਤੀ ਨਾਲ ਦਰਖਤ ਹੈਗੇ ਹੀ ਨਹੀਂ ਜੀ ਠੀਕ ਹੈ। ਤੇ ਜਦੋਂ ਦਰਖਤ ਨਾ ਹੋਣਗੇ ਤੇ ਫਿਰ ਤੁਸੀਂ ਆਪਣੇ ਮਾਹੌਲ ਨੂੰ ਕਿਵੇਂ ਤੁਸੀਂ ਬਿਹਤਰ ਕਰ ਸਕੋਗੇ ਕਿਵੇਂ ਤੁਸੀਂ ਜ਼ਮੀਨ ਦੇ ਕਟਾਓ ਨੂੰ ਪਹਾੜੀ ਜਿਹੜੇ ਇਲਾਕੇ ਨੇ ਉਹਦੇ ਕਟਾਓ ਨੂੰ ਰੋਕ ਸਕਾਂਗੇ। ਇਹ ਚੀਜ਼ ਰੁਕਣੀ ਨਹੀਂ ਹੈਗੀ ਹੁਣ ਜੀ। ਮਤਲਬ ਐਤਕੀ ਜਿਹੜੀ ਬਾਰਿਸ਼ ਹੋਈ ਹੈ ਮਤਲਬ ਸਿਆਲਕੋਟ ਵਿੱਚ ਰਿਕਾਰਡ ਬਾਰਿਸ਼ ਹੋਈ ਹੈ ਜੀ। ਐਸੇ ਤਰ੍ਹਾਂ ਹੀ ਅਗਰ ਅਸੀਂ ਕਸ਼ਮੀਰ ਵਿੱਚ ਦੇਖੀਏ ਰਿਆਸਤ ਮਕਬੂਜ਼ਾ ਜੰਮੂ ਕਸ਼ਮੀਰ ਵਿੱਚ ਉਧਮਪੁਰ ਜ਼ਿਲ੍ਹੇ ਵਿੱਚ 24 ਘੰਟਿਆਂ ਜਿਹੜੀ ਬਾਰਿਸ਼ ਹੋਈ ਹੈ ਨਾ ਉਹ 620 ਮਿਲੀਮੀਟਰ ਹੋਈ ਹੈ ਜੀ। ਹੁਣ ਦੇਖੋ ਉਹ ਸਾਰੀ ਬਾਰਿਸ਼ ਜਿਹੜੀ ਹੈ ਤੇ ਪਹਾੜਾਂ ਤੋਂ ਜਿੰਨਾ ਪਾਣੀ ਆਣਾ ਹੈ ਉਹ ਦਰਿਆ ਚਨਾਬ ਵਿੱਚ ਆਏਗਾ ਜਾਂ ਅਗਰ ਜੰਮੂ ਦਾ ਇਲਾਕਾ ਹੈ ਜੰਮੂ ਦੇ ਜਿਹੜੇ ਇਲਾਕੇ ਤੋਂ ਜੰਮੂ ਤਵੀ ਹੈ ਉਹ ਆਂਦੀ ਹੈ ਐਸੇ ਤਰ੍ਹਾਂ ਮਨਾਵਰ ਤਵੀ ਹੈ ਇਹ ਸਾਰੇ ਦਰਿਆ ਜਦੋਂ ਇਕੱਠੇ ਹੁੰਦੇ ਨੇ ਬਾਰਿਸ਼ ਹੁੰਦੀ ਹੈ ਸ਼ਦੀਦ ਬਾਰਿਸ਼ ਹੁੰਦੀ ਹੈ ਤੇ ਅਸੀਂ ਉਹਦਾ ਤੋੜ ਤੇ ਕੋਈ ਨਹੀਂ ਕਰ ਸਕਦੇ। ਅਸੀਂ ਸਿਰਫ ਇਸ ਤਰ੍ਹਾਂ ਕਰ ਸਕਨੇ ਆ ਕਿ ਕੁਝ ਇਹਤਿਆਤਾਂ ਕਰੀਏ ਔਰ ਖਾਸ ਤੌਰ ਤੇ ਮਰਾਲਾ ਬਰਾਜ ਦੀ ਅਗਰ ਤੁਸੀਂ ਗੱਲ ਕਰਦੇ ਹੋ ਤੇ ਐਤਕੀ ਜਿਹੜਾ ਪਾਣੀ ਆਇਆ ਨਾ ਉਹ ਆਇਆ 9 ਲੱਖ ਤੇ 2240 ਕਿਊਸਕ ਜੀ। 2014 ਦੇ ਵਿੱਚ ਜਿਹੜਾ ਫਲੱਡ ਆਇਆ ਸੀ ਉਹ ਆਇਆ ਸੀ 8,63,440 ਜੀ ਕਿਊਸਕ ਪਾਣੀ। ਅੱਛਾ ਹੁਣ ਜਿਹੜਾ ਫਰਕ ਹੈਗਾ ਨਾ ਉਹ ਫਰਕ ਹੈਗਾ 38,800 ਕਿਊਸਕ ਪਾਣੀ ਜਿਹੜਾ ਨਾ ਜ਼ਿਆਦਾ ਹੈਗਾ ਸੀ ਲੇਕਿਨ ਤਬਾਹੀ ਉਹ ਤੇ ਬਹੁਤ ਜ਼ਿਆਦਾ ਹੋਈ ਹੈ ਜੀ। ਲੋਕ ਇਹ ਕਹਿੰਦੇ ਨੇ ਕਿ ਅਗਰ ਦਰਿਆ ਦੇ ਦਰੇ ਜਿਸ ਤਰ੍ਹਾਂ 2014 ਵਿੱਚ ਖੋਲੇ ਗਏ ਸਨ ਜੀ ਉਸੇ ਤਰ੍ਹਾਂ ਹੀ ਖੋਲ ਦਿੱਤੇ ਜਾਂਦੇ ਤੇ ਇੰਨਾ ਨੁਕਸਾਨ ਨਹੀਂ ਸੀ ਹੋਣਾ ਲੇਕਿਨ ਇਹਦੇ ਵਿੱਚ ਹੋਰ ਬਹੁਤ ਸਾਰੇ ਫੈਕਟਰ ਨੇ। ਸਿਆਲਕੋਟ ਵਿੱਚ ਜਿਹੜੀ ਤਬਾਹੀ ਫੈਲੀ ਹੈ ਇੱਕ ਤੇ ਉਹ ਹੈਗਾ ਦੂਸਰਾ ਜਿਹੜਾ ਪਾਣੀ ਰਿਕਾਰਡ ਕਰਨ ਦਾ ਸਾਡਾ ਸਿਸਟਮ ਹੈ ਉਹ ਵੀ ਕੋਈ ਇੰਨਾ ਕ੍ਰੈਡੀਬਲ ਨਹੀਂ ਹੈਗਾ। ਹੁਣ ਦੁਨੀਆ ਬੜੀ ਤਰੱਕੀ ਕਰ ਗਈ ਹੈ
ਮਿਸਾਲ ਤੌਰ ਤੇ ਮਨਾਵਰ ਤਵੀ ਵਿੱਚ ਕਿਹਾ ਜਾਂਦਾ ਹੈ ਕਿ ਜੀ 53,000 ਕਿਊਸੈਕ ਪਾਣੀ ਆਇਆ ਜੀ, ਪਰ 53,000 ਕਿਊਸੈਕ ਨਹੀਂ ਆਇਆ ਜੀ, ਉਹ ਪਾਣੀ ਕੋਈ ਪੌਣੇ 2 ਲੱਖ ਕਿਊਸੈਕ ਪਾਣੀ ਹੈਗਾ ਸੀ ਜੀ, ਅੱਛਾ ਫਿਰ ਬਹੁਤ ਸਾਰੀ ਚੀਜ਼ਾਂ ਨੇ ਜਿਹੜਾ ਮਹਿਕਮਾ ਨਹਾਰ ਜਿਹੜਾ ਪਹਿਲੇ ਬਹੁਤ ਹੀ ਜ਼ਿੰਮੇਵਾਰੀ ਨਾਲ ਕੰਮ ਕਰਦਾ ਸੀ ਜੀ, ਕਦੀ ਕਿਸੇ ਬੰਨ ਤੇ ਨਹੀਂ ਸੀ ਕਿਸੇ ਨੂੰ ਚੜਨ ਦਿੰਦਾ ਜੀ, ਕਦੀ ਕਿਸੇ ਨਹਿਰ ਤੇ ਕਿਸੇ ਬੰਦੇ ਨੂੰ ਨਹੀਂ ਸੀ ਚੜਨ ਦਿੰਦਾ ਜਿਹੜੇ ਚੜਦੇ ਸੀ ਜੀ, ਤੇ ਉਹਨਾਂ ਨੂੰ ਜੁਰਮਾਨਾ ਹੁੰਦਾ ਸੀ ਤੇ ਉਹ ਮਹਿਕਮਾ ਬਿਲਕੁਲ ਸੁਸਤ ਹੋ ਗਿਆ ਹੈਗਾ ਜੀ, ਉਹਨੇ ਆਪਣੀ ਜ਼ਿੰਮੇਵਾਰੀਆਂ ਪੂਰੀਆਂ ਨਹੀਂ ਕੀਤੀਆਂ ਹੈਗੀਆਂ ਜੀ, ਠੀਕ ਹੈ ਜਦੋਂ ਕਦੀ ਮੈਜਿਸਟ੍ਰੇਟ ਦੇ ਇਖਤਿਆਰ ਹੁੰਦੇ ਸਨ ਐਕਸਿਨ ਕੋਲ ਐਸਡੀਓ ਕੋਲ ਤੇ ਉਦੋਂ ਇਹਨਾਂ ਕੋਲ ਲੋਕ ਥਾਣੇਦਾਰਾਂ ਤੋਂ ਜ਼ਿਆਦਾ ਡਰਦੇ ਸਨ ਜੀ, ਪਰ ਹੁਣ ਇਹਨਾਂ ਦਾ ਡਰ ਲੱਥ ਗਿਆ ਹੈਗਾ ਜੀ, ਫਿਰ ਬਦਕਿਸਮਤੀ ਨਾਲ ਕਰਪਸ਼ਨ ਇੰਨੀ ਹੈਗੀ ਏ ਜੀ, ਕਿ ਅਗਰ ਕੋਈ ਬੰਦ ਬਣਦਾ ਹੈ ਜੀ, ਅਗਰ ਕੋਈ ਸਪਰ ਬਣਦਾ ਹੈ ਉਹਦੇ ਵਿੱਚ ਬੇਈਮਾਨੀ ਕੀਤੀ ਜਾਂਦੀ ਹੈ ਜੀ, ਫਿਰ ਇਹ ਵੀ ਹੈਗਾ ਕਿ ਕਿਤੇ ਪੈਸੇ ਖਰਚ ਕਰਨ ਤੋਂ ਪਹਿਲਾਂ ਮਾਡਲ ਸਟੱਡੀ ਹੋਣੀ ਚਾਹੀਦੀ ਹੈ ਜੀ, ਮਿਸਾਲ ਤੌਰ ਤੇ ਔਰ ਮਾਡਲ ਸਟੱਡੀ ਜਿਹੜੀ ਹੈ ਉਹ ਅਗਰ ਦਰੁਸਤ ਨਾ ਹੋਵੇ ਤੇ ਉਹਦੇ ਨਾਲ ਕੰਮ ਖਰਾਬ ਹੁੰਦਾ ਹੈ ਸਿਆਲਕੋਟ ਜਿਹੜੀ ਐਤਕੀ ਸੰਭੜਿਆਲ ਦੇ ਇਲਾਕੇ ਜਿਹੜੀ ਤਬਾਹੀ ਆਈ ਹੈ ਉਹ ਇਤਫਾਕ ਨਾਲ ਜਦੋਂ ਸ਼ਹਿਬਾਜ਼ਪੁਰ ਪੁਲ ਬਣਿਆ ਜੀ, ਤੇ ਉਸ ਤੋਂ ਬਾਅਦ ਮੈਨੂੰ ਮੌਕਾ ਮਿਲਿਆ ਸੀ ਮੈਂ ਸਿਆਲਕੋਟ 에ਅਰਪੋਰਟ ਤੇ ਪਬਲਿਕ ਰਿਲੇਸ਼ਨ ਮੈਨੇਜਰ ਦੇ ਤੌਰ ਤੇ ਬਲਕਿ ਮੀਡੀਆ ਮੈਨੇਜਰ ਦੇ ਤੌਰ ਤੇ ਉਦੋਂ ਮੇਰੀ ਤਕਰਰੀ ਹੋਈ ਤੇ ਮੈਂ ਜੁਆਇਨ ਕਰਨ ਤੋਂ ਜਸਟ ਇੱਕ ਦਿਨ ਪਹਿਲਾਂ 2 ਦਿਨ ਪਹਿਲਾਂ ਮੈਂ ਉੱਥੇ ਗਿਆ ਆਪਣੇ ਚੇਅਰਮੈਨ ਮਲਕ ਅਸ਼ਰਫ ਸਾਹਿਬ ਨੂੰ ਨਾਲ ਲੈ ਕੇ ਜੀ, ਤੇ ਪਤਾ ਲੱਗਾ ਕਿ ਇਹ ਸਿਆਲਕੋਟ ਵਾਸਤੇ ਤੇ ਐਟਮ ਬੰਬ ਹੈਗਾ ਜੀ, ਉਸ ਵੇਲੇ ਅਸੀਂ ਜਿਸ ਲਈ ਮਸਲੇ ਨੂੰ ਚੁੱਕਿਆ ਮਹਿਕਮੇ ਵਾਲੇ ਜਿਹੜੇ ਮਹਿਕਮੇ ਕਮਿਊਨੀਕੇਸ਼ਨ ਐਂਡ ਵਰਕਸ ਡਿਪਾਰਟਮੈਂਟ ਜੀ, ਜਾਂ ਜਿਹੜੇ ਮਹਿਕਮਾ ਨਹਾਰ ਉਹਦੇ ਅਫਸਰਾਂ ਨੂੰ ਜਦੋਂ ਪਤਾ ਲੱਗਾ ਤੇ ਉਹਨਾਂ ਦਾ ਕਹਿਣਾ ਸੀ ਸਾਨੂੰ ਤੇ ਪਤਾ ਹੀ ਨਹੀਂ ਹੈਗਾ ਕਿ ਜੀ ਮਹਿਕਮਾ ਹਾਈਵੇ ਜਿਹੜਾ ਉਹ ਇੱਥੇ ਆ ਕੇ ਬੰਦ ਬਣਾਉਂਦਾ ਪਿਆ ਇੱਥੇ ਪੁਲ ਬਣਾਉਂਦਾ ਪਿਆ ਤੇ ਜਦੋਂ ਮਹਿਕਮੇ ਦੇ ਦਰਮਿਆਨ ਵੀ ਰਾਬਤੇ ਨਾ ਹੋਣ ਜੀ, ਤੇ ਉਸ ਪੁਲ ਨੇ ਨੁਕਸਾਨ ਇੰਨਾ ਦਿੱਤਾ ਹੈਗਾ ਨਾ ਸਿਰਫ ਸਿਆਲਕੋਟ ਦੀ ਤਰਫ ਬਲਕਿ ਗੁਜਰਾਤ ਦੀ ਤਰਫ ਵੀ ਐਤਕੀ ਤਬਾਹੀ ਹੋਈ ਹੈ ਜੀ, ਕਦੀ ਕੁਲਾਚੋਰ ਔਰ ਇਹਨਾਂ ਪਿੰਡਾਂ 'ਚ ਕਦੀ ਪਾਣੀ ਨਹੀਂ ਸੀ ਆਇਆ ਜੀ, ਬਿਲਕੁਲ ਨਹੀਂ ਸੀ ਲੇਕਿਨ ਐਤਕੀ ਪਾਣੀ ਆਇਆ ਇਸ ਦਰਿਆ ਚਨਾਬ ਦੇ ਉੱਤੇ ਬਣਨ ਵਾਲੇ ਸ਼ਹਿਬਾਜ਼ਪੁਰ ਪੁਲ ਨੇ ਜਿਹਦਾ ਪਹਿਲਾਂ ਦਰਿਆ ਦਾ ਪਾਟ 23,000 ਫੁੱਟ ਸੀ ਜੀ, ਇਹਨਾਂ ਨੇ ਉਹਨੂੰ ਘੱਟ ਕਰਕੇ ਔਰ ਸਿਆਲਕੋਟ ਦੀ ਤਰਫ ਕਰ ਦਿੱਤਾ ਉਹਨੂੰ ਕਰ ਦਿੱਤਾ 15,000 ਫੁੱਟ ਜੀ, ਤੇ ਜਿਹੜਾ ਪੁਲ ਬਣਿਆ ਉਹ 3700 ਫੁੱਟ ਹੈ ਹੁਣ ਉਹਨੇ ਵੀ ਰੁਕਾਵਟ ਪਾਈ ਹੈ ਜੀ, ਫਿਰ ਦੂਸਰੀ ਗੱਲ ਹੈਗੀ ਹੈ ਕਿ ਬੰਨਾਂ ਦੀ ਹਿਫਾਜ਼ਤ ਨਹੀਂ ਕੀਤੀ ਗਈ ਜਿਹੜੀ ਸਹੀ ਇੱਕ ਜਾਨਵਰ ਹੈਗਾ ਜਿਹੜੇ ਕੰਡਿਆਂ ਲਈ ਉਹ ਬੰਨਾਂ ਦੇ ਵਿੱਚ ਆਪਣੇ ਘਰ ਬਣਾ ਲੈਂਦੀਆਂ ਨੇ ਉਹ ਦੇਖਣ ਨੂੰ ਤੇ ਛੋਟੀ ਸਾਰਾ ਸੁਰਾਖ ਹੁੰਦਾ ਸੁਰਾਖ ਨਹੀਂ ਹੈਗਾ ਅੰਦਰ ਉਹਨੇ ਪੂਰਾ ਮਹਲ ਬਣਾਇਆ ਹੁੰਦਾ ਉਹ ਜੋ ਹੀ ਪਾਣੀ ਆਂਦਾ ਉਹਦੀ ਵਜ੍ਹਾ ਨਾਲ ਬੰਨ ਟੁੱਟਦੇ ਨੇ ਔਰ ਐਤਕੀ ਜਿਹੜੇ ਇੱਥੇ 2-3 ਜਗ੍ਹਾ ਤੋਂ ਬੰਨ ਟੁੱਟੇ ਨੇ ਲੋਕਾਂ ਦਾ ਇਹ ਕਹਿਣਾ ਹੈਗਾ ਉੱਥੋਂ ਦੇ ਮੁਕਾਮੀ ਲੋਕਾਂ ਦਾ ਕਿ ਉਹ ਸਹੀ ਦੀ ਵਜ੍ਹਾ ਨਾਲ ਟੁੱਟੇ ਨੇ ਇੱਕ ਤੇ ਉੱਥੇ ਦਬਾਅ ਪਿਆ ਪਾਣੀ ਰੋਕਿਆ ਡਾਫ ਲੱਗ ਗਈ ਐਸੇ ਤਰ੍ਹਾਂ ਹੀ ਮਰਾਲੇ ਵੀ ਇਹੋ ਹੀ ਕੁਝ ਹੋਇਆ ਕਿ ਉਹਨੂੰ ਸਹੀ ਤਰੀਕੇ ਨਾਲ ਪਾਣੀ ਨੂੰ ਨਹੀਂ ਗੁਜ਼ਾਰਿਆ ਗਿਆ ਅਗਰ ਸਹੀ ਤਰੀਕੇ ਨਾਲ ਵਕਤ ਤੇ ਗੁਜ਼ਾਰ ਦਿੱਤਾ ਜਾਂਦਾ ਤੇ ਉਹਨੂੰ ਰੋਕਿਆ ਨਾ ਜਾਂਦਾ ਜਿਹਦੇ ਬਾਰੇ ਚ ਮਹਿਕਮਾ ਨਹਿਰ ਦੇ ਲੋਕ ਤੇ ਕਹਿੰਦੇ ਨੇ ਨਹੀਂ ਜੀ ਨਹੀਂ ਅਸੀਂ ਤੇ ਬੜੇ ਅੱਛੇ ਤਰੀਕੇ ਨਾਲ ਗੁਜ਼ਾਰਿਆ ਲੇਕਿਨ ਉੱਥੇ ਵੀ ਗਲਤੀ ਹੋਈ ਹੈ ਅੱਛਾ ਬਚਣ ਦੀ ਜਿਹੜੀ ਗੱਲ ਹੈ ਵੇ ਇੱਕ ਤੇ ਦਰਿਆਵਾਂ ਦੇ ਵਿੱਚ ਲੋਕਾਂ ਨੇ ਜਿਹੜੀਆਂ ਮਤਲਬ ਮਹਿਕਮੇ ਦੀ ਜਗ੍ਹਾ ਹੈਗੀ ਹੈ ਮਹਿਕਮਾ ਨਹਿਰ ਦੀ ਜਗ੍ਹਾ ਹੈਗੀ ਹੈ ਉਹ ਜਗ੍ਹਾ ਦੇ ਉੱਤੇ ਲੋਕਾਂ ਨੇ ਕਬਜ਼ੇ ਕਰ ਲਏ ਆਪਣੀਆਂ ਉਹਨਾਂ ਨੇ ਉੱਥੇ ਮੁxtਲਿਫ ਘਰ ਬਣਾ ਲਏ ਕੋਈ ਫਾਰਮ ਬਣਾ ਲਏ ਕੋਈ ਜ਼ਰਾਅਤ ਕਰਦਾ ਪਿਆ ਕਿਸੇ ਨੇ ਜਾਨਵਰ ਰੱਖੇ ਨੇ ਇਹ तमाम ਚੀਜ਼ਾਂ ਰੁਕਾਵਟਾਂ ਹੈਗੀਆਂ ਨੇ ਅਗਰ ਇਹਨਾਂ ਰੁਕਾਵਟਾਂ ਨੂੰ ਦੂਰ ਨਾ ਕੀਤਾ ਗਿਆ ਤੇ ਫਿਰ ਅਸੀਂ ਨਹੀਂ ਬਚ ਸਕਾਂਗੇ ਕਿਉਂਕਿ ਬਾਰਿਸ਼ ਦਾ ਜਿਹੜਾ ਹੁਣ ਮਜ਼ਾਜ ਹੈ ਬਾਰਿਸ਼ਾਂ ਤੇਜ਼ ਹੋਣੀਆਂ ਨੇ ਦਰਿਆਵਾਂ ਦੇ ਜਿਹੜੇ ਪਹਾੜ ਨੇ ਜਿਹੜੇ ਗਲੇਸ਼ੀਅਰ ਨੇ ਉਹਨਾਂ ਨੂੰ ਪਿਘਲਣਾ ਤੇ ਜਦੋਂ ਪਿਘਲਣਗੇ ਸਭ ਕੁਝ ਕਰਨਗੇ ਤੇ ਤਬਾਹੀ ਤੇ ਹੋਏਗੀ ਉਹਨੂੰ ਅਸੀਂ ਰੋਕ ਨਹੀਂ ਇਸ ਤਰ੍ਹਾਂ ਸਕਦੇ ਅਸੀਂ ਕਰ ਸਕਨੇ ਆ ਕਿ ਜਿੱਥੇ ਜਿੱਥੇ ਖਿਲਾਫ ਵਰਜ਼ੀਆਂ ਹੋਈਆਂ ਨੇ ਜਿੱਥੇ ਜਿੱਥੇ ਤਜਾਵਜ਼ਾਤ ਦਰਿਆ ਦੇ ਵਿੱਚ ਤਜਾਵਜ਼ਾਤ ਦੇਖੋ ਨਾ ਤੁਸੀਂ ਲਾਹੌਰ ਰਾਵੀ ਦਾ ਦੇਖ ਲਓ ਜ਼ਰਾ ਰਾਵੀ ਨਾਲ ਅਸੀਂ ਕੀ ਕੀਤਾ ਹੈਗਾ ਐਸੇ ਤਰ੍ਹਾਂ ਹੀ ਇਹ ਦਰਿਆ ਚਨਾਬ ਦੇ ਵਿੱਚ ਵੀ ਇੰਜ ਕੀਤਾ ਹੈ ਲੋਕਾਂ ਨੇ ਨਾਜਾਇਜ਼ ਕਬਜ਼ੇ ਕੀਤੇ ਨੇ ਜਦੋਂ ਤੱਕ ਉਹ ਕਬਜ਼ੇ ਨਾ ਛੁਡਾਏ ਜਾਣਗੇ ਉਨੀ ਦੇਰ ਤੱਕ ਇਹ ਮਾਮਲਾ ਦਰੁਸਤ ਨਹੀਂ ਹੋ ਸਕਦਾ ਪਰ ਸਭ ਲੋਕਾਂ ਦਾ ਕਹਿਣਾ ਹੈ ਕਿ ਦਰਿਆ ਦੇ ਅੰਦਰ ਦੋਹਾਂ ਬੰਨਾਂ ਦੇ ਦਰਮਿਆਨ ਜਿਹੜਾ ਰਕਬਾ ਹੈ ਉਹ ਸਾਡੀ ਮਲਕੀਅਤ ਹੈ ਇਹ ਤੁਸੀਂ ਦੱਸੋ ਕਿ ਕਿਆ ਉਹ ਰਿਆਸਤ ਦੀ ਮਲਕੀਅਤ ਹੈ ਕਿਸੇ ਮਹਿਕਮੇ ਦੀ ਮਲਕੀਅਤ ਜਾਂ ਆਵਾਮ ਦੀ ਪਬਲਿਕ ਦੀ ਮਲਕੀਅਤ ਹੈ ਦੇਖੋ ਜੀ ਜਦੋਂ ਇਹ ਬੈਰਾਜ ਬਣੇ ਸਨ ਜਦੋਂ ਜ਼ਮੀਨਾਂ ਲੋਕਾਂ ਦੀਆਂ ਲਈਆਂ ਗਈਆਂ ਸਨ ਲੋਕਾਂ ਨੂੰ ਪੈਸੇ ਦਿੱਤੇ ਗਏ ਸਨ ਠੀਕ ਹੈ ਹੁਣ ਅਗਰ ਉਹ ਕਿਸੇ ਤਰ੍ਹਾਂ ਕਹਿੰਦੇ ਨੇ ਜੀ ਸਾਡੀਆਂ ਜ਼ਮੀਨਾਂ ਸਨ ਔਰ ਮਹਿਕਮਾ ਮਾਲ ਨਾਲ ਮਿਲ ਕੇ ਤੇ ਉਹ ਜ਼ਮੀਨਾਂ ਅਗਰ ਵਾਪਸ ਲੈ ਕੇ ਜਾਂ ਉਹਨਾਂ ਨੂੰ ਕਾਸ਼ ਕੀਤਾ ਜਾਏ ਤੇ ਜੋ ਮਰਜ਼ੀ ਹੈਗਾ ਜ਼ਮੀਨਾਂ ਭਾਵੇਂ ਉਹਨਾਂ ਦੀਆਂ ਨੇ ਲੇਕਿਨ ਦਰਿਆ ਦੇ ਵਿੱਚ ਜਿਹੜੀਆਂ ਰੁਕਾਵਟਾਂ ਨੇ ਉਹ ਰੁਕਾਵਟਾਂ ਨੂੰ ਹਟਾਉਣਾ ਚਾਹੀਦਾ ਅਗਰ ਤੁਸੀਂ ਨਹੀਂ ਹਟਾਓਗੇ ਜ਼ਮੀਨ ਅਗਰ ਲੋਕਾਂ ਦੀ ਵੀ ਹੈਗੀ ਏ ਤੇ ਉਹਨਾਂ ਕੋਲੋਂ ਦੁਬਾਰਾ ਖਰੀਦੀ ਜਾਏ ਅਗਰ ਲੋਕਾਂ ਦੀ ਜ਼ਮੀਨ ਹੈਗੀ ਏ ਤਾਂ ਕਿ ਉਹ ਰੁਕਾਵਟਾਂ ਜਿਹੜੀਆਂ ਨੇ ਉਹਨਾਂ ਨੂੰ ਦੂਰ ਕੀਤਾ ਜਾਏ ਤਾਂ ਵਾਸਤੇ ਅਸੀਂ ਬਚ ਸਕਨੇ ਆ ਅਦਰਵਾਈਜ਼ ਅਸੀਂ ਨਹੀਂ ਬਚ ਸਕਦੇ। ਮਿਰਜ਼ਾ ਸਾਹਿਬ ਤੁਹਾਡੇ ਤਜਰਬੇ ਦੇ ਮੁਤਾਬਕ
ਹੈਡ ਮਰਾਲਾ ਤੇ ਕਿੰਨੇ ਫੀਸਦ ਲੋਕ ਮੁਤਾਸਰ ਹੋਏ? ਦੇਖੋ ਜੀ, ਹੈਡ ਮਰਾਲਾ ਤੇ ਨਹੀਂ ਹੋਏ, ਜੀ। ਬਜਵਾਤ ਦੇ ਲੋਕ ਮੁਤਾਸਰ ਹੋਏ ਨੇ, ਫਿਰ ਚਪਰਾੜ ਦੇ ਲੋਕ ਮੁਤਾਸਰ ਹੋਏ ਨੇ, ਚੁੱਕਿ ਇਧਰੋਂ ਵੀ ਜਿਹੜਾ ਸੁਰਖਪੁਰ ਤੋਂ ਜੰਮੂ ਤਵੀ ਦਾ ਜਿਹੜਾ ਬੰਦ ਹੈ ਜੀ ਉਹ ਟੁੱਟਿਆ ਹੈਗਾ ਸੀ, ਉਹਦੇ ਤੋਂ ਵੀ ਬੜੀ ਤਾਦਾਦ ਵਿੱਚ ਹੋਏ ਨੇ। ਲੇਕਿਨ ਸਿਆਲਕੋਟ ਵਿੱਚ ਸਿਰਫ ਦਰਿਆ ਨਹੀਂ ਨੁਕਸਾਨ ਪਹੁੰਚਾਉਂਦੇ, ਜੀ ਇੱਥੇ ਨਾਲੇ ਵੀ ਹੈਗੇ ਨੇ, ਜਿਹੜੇ ਬਰਸਾਤੀ ਨਾਲੇ ਜਿਹੜੇ ਕਸ਼ਮੀਰ ਤੋਂ ਆਉਂਦੇ ਨੇ। ਨਾਲਾ ਡੇ ਕੇ ਫਰਜ਼ ਕੀਤਾ, ਜੀ ਉਹਦੀ ਜਿਹੜੀ ਗੁੰਜਾਇਸ਼ ਹੈ ਨਾ ਉਹ 40,000 ਕਿਊਸੈਕ ਹੈਗੀ ਹੈ, ਜੀ ਤੇ ਅਗਰ ਉਹਦੇ ਤੋਂ 80-84,000 ਕਿਊਸੈਕ ਪਾਣੀ ਆਏਗਾ ਤੇ ਉਹ ਤੇ ਬੜਾ ਵੱਡਾ ਦਰਿਆ ਹੈਗਾ। ਐਸੇ ਤਰ੍ਹਾਂ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਨਾਲਾ ਐਕ ਜਿਹੜਾ ਹੈ ਉਹਦੀ 50,000 ਕਿਊਸੈਕ ਕੈਪੈਸਿਟੀ ਹੈਗੀ ਹੈ, ਜੀ ਉਹਦੇ ਤੇ ਇੱਥੇ ਹੁਣ ਕੋ 45,000 ਕਿਊਸੈਕ ਪਾਣੀ ਚੱਲ ਰਿਹਾ ਸੀ। ਜੀ ਠੀਕ ਹੈ, ਐਸੇ ਤਰ੍ਹਾਂ ਹੀ ਪਲਖੂ ਦਾ ਨਾਲਾ ਹੈਗਾ, ਜੀ ਉਹ ਨਾਲਾ ਉਹ ਵੀ ਜਿਹੜਾ ਤਬਾਹੀ ਮਚਾਉਂਦਾ। ਫਿਰ ਨਾਲਾ ਭੇੜ ਹੈਗਾ ਜੀ ਐਸੇ ਤਰ੍ਹਾਂ ਹੀ ਬਜਵਾਤ ਵਿੱਚ ਦੋ ਨਾਲੇ ਨੇ, ਨਾਲਾ ਭਾਗ ਹੈ, ਨਾਲਾ ਘੱਗ ਹੈਗਾ। ਜੀ ਸੋ ਮਤਲਬ ਇਹ ਨਾਲੇ ਵੀ ਜਿਹੜੇ ਨੇ ਉਹ ਵੀ, ਔਰ ਪੂਰੇ ਸਿਆਲਕੋਟ ਜਿਹੜੀ ਤਬਾਹੀ, ਔਰ ਬੜੀ ਅਫਸੋਸਨਾਕ ਗੱਲ ਹੈਗੀ ਹੈ ਕਿ ਇਹਨਾਂ ਦੀ ਜਿਹੜੀ ਇੱਥੇ ਗੁੰਜਾਇਸ਼ ਇਹਨਾਂ ਰੱਖ ਦਿੱਤੀ ਹੈ, ਮਸਲਨ ਨਾਲਾ ਐਗ ਦੀ 25,000 ਕਿਊਸੈਕ ਹੈਗੀ ਹੈ, ਜੀ ਪਰ ਜਿਹੜੇ ਸਾਈਫਨ ਤੇ ਮਰਾਲਾ ਰਾਵੀ ਲਿੰਕ ਤੇ ਜਿਹੜਾ ਸਾਈਫਨ ਬਣੇ ਆ ਉੱਥੇ 5,000 ਕਿਊਸੈਕ ਹੈਗੀ ਹੈ ਦੀ ਗੁੰਜਾਇਸ਼ ਪਾਣੀ ਗੁਜ਼ਰਨ ਦੀ, ਅੱਗੇ ਉਹ 1900 ਕਿਊਸੈਕ ਹੈਗੀ ਹੈ। ਤੁਸੀਂ ਤਸੱਵਰ ਕਰੋ ਇਹ ਪਾਣੀ ਕਿੱਥੇ ਜਾਏਗਾ, ਇਹ ਪਾਣੀ ਰੁਕੇਗਾ, ਇਹ ਫੈਲੇਗਾ। ਐਸੇ ਤਰ੍ਹਾਂ ਬਾਕੀ ਜਗ੍ਹਾ ਵੀ ਨੇ। ਫਿਰ ਜਿਹੜੀ ਇਹ ਮਰਾਲਾ ਰਾਵੀ ਲਿੰਕ ਉਹਦੇ ਵਿੱਚ ਵੀ ਕੋਈ ਕੱਟ ਮਾਰ ਕੇ ਜਾਂ ਫਿਰ ਇਨਲੈਟ ਰੱਖੇ ਨੇ। ਅੱਛਾ, ਉਹ ਪਾਣੀ ਅਗਰ ਉਹਦੇ ਵਿੱਚ ਸੁੱਟਿਆ ਜਾਏ ਤੇ ਉਹਦੀ ਆਪਣੀ ਕਪੈਸਿਟੀ ਸਿਰਫ 22,000 ਕਿਊਸੈਕ ਹੈ, ਤੇ ਉਹਦੇ ਵਿੱਚ ਕਿੰਨਾ ਕੁ ਪਾਣੀ ਜਾ ਸਕਦਾ, ਕਿਉਂਕਿ ਪਿੱਛੇ ਪਾਣੀ ਆ ਰਿਹਾ ਕੋਈ ਲੱਖ ਸਵਾ ਲੱਖ ਕਿਊਸੈਕ, ਤੇ ਉਹ ਪਾਣੀ ਨੇ ਫੈਲਣਾ ਹੈਗਾ। ਜ਼ਰੂਰਤ ਇਸ ਗੱਲ ਦੀ ਹੈਗੀ ਹੈ ਕਿ ਉਹ ਜਿਹੜੇ ਸਾਈਫਨ ਨੇ ਉਹਨਾਂ ਨੂੰ ਜਿੰਨਾ ਪਾਣੀ ਪਿੱਛੋਂ ਹੈ ਜਿਹੜੀ ਗੁੰਜਾਇਸ਼ ਹੈ ਉਹਦੇ ਮੁਤਾਬਕ ਸਾਈਫਨ ਵੀ ਨਵੇਂ ਬਣਾਏ ਜਾਣ, ਤਾਂ ਔਰ ਜਿੱਥੇ ਜ਼ਰੂਰਤ ਹੈ ਕੋਈ ਸੁਪਰ ਪੈਸੇਜ ਬਣਾਉਣ ਦੀ, ਉਹ ਸੁਪਰ ਪੈਸੇਜ ਵੀ, ਉਹ ਵੀ ਨਹੀਂ, ਸਪਰ ਆਪਣੀ ਜਗ੍ਹਾ ਨੇ, ਸੁਪਰ ਪੈਸੇਜ ਆਏਗਾ ਕਿ ਉਹ ਨਹਿਰ ਦੇ ਉੱਤੋਂ ਪਾਣੀ ਗੁਜ਼ਰੇਗਾ, ਸਾਈਫਨ ਦਾ ਨਹਿਰ ਦੇ ਥੱਲਿਓਂ ਗੁਜ਼ਰਦਾ ਤੇ ਉਹਦਾ ਪਾਣੀ ਉੱਤੋਂ ਗੁਜ਼ਰਦਾ ਨਹਿਰ ਦੇ ਉੱਤੋਂ ਦੀ। ਠੀਕ ਹੈ, ਸੋ ਇਸ ਵਾਸਤੇ ਉਹ ਵੀ ਬਣਾਉਣ ਦੀ ਜ਼ਰੂਰਤ ਹੈਗੀ। ਔਰ ਸਭ ਤੋਂ ਵੱਡੀ ਗੱਲ ਹੈਗੀ ਹੈ ਮਰਾਲਾ ਬੈਰਾਜ ਨੂੰ ਅਗਰ ਬਚਾਉਣਾ ਹੈ, ਜਾਂ ਮਰਾਲਾ ਬੈਰਾਜ ਦੀ ਕੈਪੈਸਿਟੀ ਕਿੰਨੀ ਦਿਨ ਬਚਾਉਣ ਵਾਸਤੇ ਕੀ ਕਰਨਾ ਹੈ? ਇਹਦੀ 11 ਲੱਖ ਕਿਊਸੈਕ ਕੈਪੈਸਿਟੀ ਹੈਗੀ ਹੈ, ਐਤਕੀ ਜਿਹੜਾ 9 ਲੱਖ ਆਇਆ। ਲੇਕਿਨ ਇਹ ਵੇ ਕਿ ਅਗਰ ਇਹਨੂੰ ਮਤਲਬ ਮਾਹਿਰੀਨ ਦਾ ਖਿਆਲ ਹੈ, ਸਾਡੇ ਦੋਸਤ ਨੇ ਇੱਕ ਆਪਣਾ ਉਹਨਾਂ ਦਾ ਨਾਮ ਹੈ ਨਸੀਰ ਗਿਲਾਨੀ ਸਾਹਿਬ, ਉਹ ਵਾਟਰ ਚੀਫ ਰਹੇ ਨੇ ਪਲੈਨਿੰਗ ਕਮਿਸ਼ਨ ਵਿੱਚ, ਉਹਨਾਂ ਦਾ ਵੀ ਇੰਟਰਵਿਊ ਮਤਲਬ ਚੱਲ ਰਿਹਾ ਸੀ ਪਿਛਲੇ ਦਿਨਾਂ 'ਚ ਮੁਖਤਲਿਫ ਚੈਨਲ ਤੇ। ਉਹ ਕਹਿ ਰਹੇ ਨੇ ਕਿ 70-80,000 ਕਿਊਸੈਕ ਤੋਂ ਪਾਣੀ ਆਉਣਾ ਸ਼ੁਰੂ ਹੋ ਜਾਏ ਨਾ, ਤੇ ਇਸ ਪਾਣੀ ਦੇ ਦਰੇ ਸਾਰੇ ਖੋਲ ਦੇਣੇ ਚਾਹੀਦੇ ਨੇ। ਠੀਕ ਹੈ, ਤਾਂ ਕਿ ਆਰਾਮ ਨਾਲ ਪਾਣੀ ਜਿਹੜਾ ਨਾ ਉਹ ਗੁਜ਼ਰ ਜਾਏ। ਜੇ ਅਸੀਂ ਉਹਨੂੰ ਰੋਕਾਂਗੇ ਤੇ ਫਿਰ ਛੱਡਾਂਗੇ ਤੇ ਅੱਗੇ ਵੀ ਤਬਾਹੀ ਆਏਗੀ, ਤੇ ਅੱਗੇ ਤੇ ਲੋਕਾਂ ਬਹੁਤ ਜ਼ਿਆਦਾ ਨਾਜਾਇਜ਼ ਤਰੀਕੇ ਨਾਲ ਜ਼ਮੀਨਾਂ ਤੇ ਕਬਜ਼ੇ ਕੀਤੇ ਨੇ, ਉਹਨਾਂ ਕਬਜ਼ਿਆਂ ਨੂੰ ਛੁਡਾਉਣ ਦੀ ਜ਼ਰੂਰਤ ਹੈ। ਜੇ ਉਹਨਾਂ ਦੀ ਜ਼ਾਤੀ ਜ਼ਮੀਨਾਂ ਨੇ ਫਿਰ ਵੀ ਉਹਨਾਂ ਨੂੰ ਉੱਥੇ ਇਜਾਜ਼ਤ ਨਹੀਂ ਹੋਣੀ ਚਾਹੀਦੀ। ਕਿੰਨੀ ਕੁ ਤਬਾਹੀ ਕੀਤੀ ਹੈ? ਦੇਖੋ ਜੀ, ਸਿਆਲਕੋਟ ਵਿੱਚ ਕੋਈ ਮਤਲਬ 70,000 ਦੇ ਕਰੀਬ ਲੋਕਾਂ ਦੇ ਮਵੇਸ਼ੀ ਰੁੜ ਗਏ ਨੇ ਸਿਆਲਕੋਟ ਜ਼ਿਲ੍ਹੇ ਦੇ ਵਿੱਚ। ਠੀਕ ਹੈ, ਮਤਲਬ ਇਹ ਸਿਆਲਕੋਟ ਕਮ ਸੇ ਕਮ 75% ਜਿਹੜਾ ਇਲਾਕਾ ਹੈ ਉਹ ਉੱਥੇ ਪਾਣੀ ਫਿਰਿਆ ਹੈਗਾ, ਚਾਹੇ ਉਹ ਦਰਿਆ ਦਾ ਫਿਰਿਆ ਹੈਗਾ, ਚਾਹੇ ਉਹ ਬਰਸਾਤੀ ਨਾਲਿਆਂ ਦਾ ਹੈਗਾ। ਤਬਾਹੀ ਤੇ ਹੈਗੀ ਹੈ, ਔਰ ਅੱਗੇ ਜਿਹੜੀ ਤਬਾਹੀ ਹੋਈ ਹੈ ਉਹ ਇਸ ਤੋਂ ਜ਼ਿਆਦਾ ਹੈਗੀ ਹੈ, ਕਿਉਂਕਿ ਪਾਣੀ ਚੁੱਕੇ ਬਹੁਤ ਤੇਜ਼ੀ ਨਾਲ ਆਇਆ। ਔਰ ਐਤਕੀ ਮਤਲਬ 4-5 ਘੰਟੇ ਵਿੱਚ ਇਹ ਪਾਣੀ ਵਧਿਆ ਹੈਗਾ। ਮਤਲਬ ਪਹਿਲੇ ਇਹ ਹੁੰਦਾ ਸੀ ਕਿ 7-8 ਘੰਟੇ ਲੱਗਦੇ ਸਨ, ਐਤਕੀ ਮਤਲਬ 1-1 ਘੰਟੇ ਵਿੱਚ 1-1 ਲੱਖ ਕਿਊਸੈਕ ਪਾਣੀ ਵਧਿਆ ਹੈਗਾ। ਤਬਾਹੀ ਤੇ ਬਹੁਤ ਹੋਈ ਹੈ, ਪਰ ਉਹਦਾ ਅਦਾਦੋ ਸ਼ੁਮਾਰ ਤਾਂ ਖੈਰ ਸਰਕਾਰ ਕੋਲੋਂ ਮਿਲ ਸਕਦੇ ਨੇ। ਪਰ ਅਸੀਂ ਚੁੱਕੇ ਗੱਲਬਾਤ ਕਰਨੇ ਪਏ ਕਿ ਅਸੀਂ ਕਿਸ ਤਰ੍ਹਾਂ ਬਚਾ ਸਕਨੇ ਹਾਂ। ਬਿਲਕੁਲ ਠੀਕ ਹੈ, ਤੋ ਇਹਦੇ ਵਾਸਤੇ ਇੱਕੋ ਹੀ ਤਰੀਕਾ ਹੈਗਾ, ਇੱਕ ਤੇ ਦਰਖਤ ਜਿੰਨੇ ਅਸੀਂ ਲਾ ਸਕੀਏ ਦਰਿਆਵਾਂ ਦੇ ਕਿਨਾਰੇ ਤੇ ਵੀ, ਬੰਦਾਂ ਦੇ ਕਿਨਾਰੇ ਤੇ ਵੀ ਅਸੀਂ ਬੰਦ ਜਿਹੜੇ ਹਿਫਾਜ਼ਤੀ ਬੰਦ ਨੇ, ਜਿਹੜੀਆਂ ਸਾਡੀਆਂ ਠੋਕਰਾਂ ਅਸੀਂ ਬਣਾਈਆਂ, ਪੱਥਰ ਲਾਏ ਹੁੰਦੇ ਨੇ, ਠੀਕ ਹੈ, ਲੇਕਿਨ ਅਗਰ ਦਰਖਤ ਹੋਣ ਤੇ ਉਹ ਵੀ ਹੈ। ਔਰ ਬਾਕੀ ਜਿੱਥੇ ਜਿੱਥੇ ਅਸੀਂ ਦਰਖਤ ਲਗਾ ਸਕੀਏ, ਅਗਰ ਅਸੀਂ ਇਸ ਮਾਹੌਲ ਨੂੰ ਠੀਕ ਕਰਨਾ ਹੈ, ਇਸ ਗਜ਼ਬ ਕੋਲੋਂ ਬਚਾਉਣਾ ਹੈ, ਕਿਉਂਕਿ ਗਜ਼ਬ ਦਾ ਸਬਬ ਅਸੀਂ ਖੁਦ ਹਾਂ। ਅਸੀਂ ਖੁਦ ਐਸੇ ਹਾਲਾਤ ਪੈਦਾ ਕੀਤੇ ਨੇ ਕਿ ਅੱਲਾਹ ਤਾਲਾ ਜਿਹੜਾ ਨਾ ਉਹ ਨਾਰਾਜ਼ ਹੋ ਗਿਆ। ਦੇਖੋ ਨਾ, ਤੁਸੀਂ ਪਹਾੜੀ ਇਲਾਕਿਆਂ 'ਚ ਦੇਖੋ ਨਾ, ਪਹਾੜੀ ਇਲਾਕਿਆਂ 'ਚ ਪੱਥਰ ਕਿਸ ਤਰ੍ਹਾਂ ਬਰਸ ਰਹੇ ਨੇ, ਕਿੰਨੀ ਤਬਾਹੀ ਹੈਗੀ ਹੈ। ਔਰ ਉਹ ਸਾਡੇ ਅਮਾਲ ਵੀ ਨੇ। ਅਸੀਂ ਚੁੱਕੇ ਜਿੰਨੀ ਬੇਈਮਾਨੀ ਕਰਨੇ ਆ ਪਏ, ਜਿਸ ਤਰ੍ਹਾਂ ਅਸੀਂ ਜ਼ਿਆਦਤੀ ਕਰਨੇ ਪਏ ਹਾਂ, तमाम ਕੌਮਾਂ ਵਿੱਚ ਇੱਕ ਕੌਮ ਨੂੰ ਅਗਰ ਇੱਕ ਕਿਸੇ ਬੁਰਾਈ ਦੀ ਬੁਨਿਆਦ ਤੇ ਉਹਨਾਂ ਨੂੰ ਖਤਮ ਕੀਤਾ ਗਿਆ ਸੀ, ਸਾਡੇ 'ਚ तमाम ਬੁਰਾਈਆਂ ਹੈਗੀਆਂ ਨੇ। ਠੀਕ ਹੈ, ਸਾਨੂੰ ਆਪਣੇ ਰਵੱਈਏ 'ਚ ਤਬਦੀਲੀ ਕਰਨ ਦੀ ਜ਼ਰੂਰਤ ਹੈਗੀ ਹੈ। ਮੇਰੇ ਸਾਹਿਬ, ਸੈਲਾਬ ਤੋਂ ਜਿਹੜੇ ਲੋਕ ਮੁਤਾਸਰ ਨੇ ਉਹਨਾਂ ਦੀ ਕੀ ਮਦਦ ਕਰਨੀ ਚਾਹੀਦੀ ਹੈ ਤੇ ਕਿਵੇਂ ਕਰਨੀ ਚਾਹੀਦੀ ਹੈ, ਤੇ ਅਸਲ ਹੱਕਦਾਰ ਕੌਣ ਨੇ? ਕਹਿਣ ਨੂੰ ਤੇ ਹਰ ਬੰਦਾ ਹੀ ਕਹਿੰਦਾ ਮੈਂ ਮੁਸਤਹਿਕ। ਨਹੀਂ, ਇਹਦੇ ਵਿੱਚ ਤੇ ਕੋਈ ਸ਼ੱਕ ਨਹੀਂ। ਜਦੋਂ ਸੈਲਾਬ ਆਉਂਦਾ ਨਾ,
ਉਹ ਭਾਵੇਂ ਅਮੀਰ ਦੇ ਘਰ ਪਾਣੀ ਚਲਾ ਜਾਏ, ਜੀ ਭਾਵੇਂ ਗਰੀਬ ਦੇ ਘਰ ਚਲਾ ਜਾਏ, ਜੀ ਉਸ ਲਈ ਸਾਰੇ ਮੁਸ਼ਕਲ 'ਚ ਹੁੰਦੇ ਨੇ। ਜੀ ਔਰ ਅਗਰ ਬਹੁਤਾ ਪਾਣੀ ਹੈਗਾ ਤੇ ਸਾਰਿਆਂ ਨੂੰ ਰੋਟੀ ਦੀ ਜ਼ਰੂਰਤ ਹੈਗੀ ਹੈ, ਜੀ ਠੀਕ ਸਾਰਿਆਂ ਨੂੰ ਪਾਣੀ, ਸਾਫ਼ ਪਾਣੀ ਦੀ ਜ਼ਰੂਰਤ ਹੈਗੀ ਹੈ, ਠੀਕ ਹੈ ਜੀ। ਤੇ ਉਸ ਵੇਲੇ ਹਰ ਕੋਈ ਜਿਹੜਾ ਜ਼ਰੂਰਤਮੰਦ ਹੈਗਾ। ਕੁਝ ਅਰਸਾ ਗੁਜ਼ਰਨ ਤੋਂ ਬਾਅਦ ਫਿਰ ਨਹੀਂ, ਕੁਛ ਅਰਸੇ ਨੂੰ ਹਾਲੀ ਅਸੀਂ ਨਾ ਲਈਏ ਜੀ ਲੇਕਿਨ ਇਹਦੇ ਵਿੱਚ ਹੀ ਦੇਖੀਏ ਨਾ, ਮਤਲਬ ਮੁਸ਼ਕਲ 'ਚ ਨੇ ਲੋਕ ਸਾਰੇ, ਜੀ ਠੀਕ ਪਰ ਉਹਦੇ ਬਾਅਦ ਅਗਰ ਤੁਸੀਂ ਕੋਈ ਐਸੇ ਇਕਦਾਮਾਤ ਕਰਨੇ ਨੇ ਜਿਵੇਂ ਤੁਸੀਂ ਰਾਸ਼ਨ ਦੇਣਾ ਹੈ, ਜੀ ਵੀ ਰਾਸ਼ਨ ਦੇਣ ਵਾਸਤੇ ਅਮੀਰ ਆਦਮੀ ਮੁਮਕਿਨ ਹੈ ਬਾਹਰ ਜਾ ਕੇ ਬੈਂਕ ਵਿੱਚ ਉਹਦੇ ਕੋਲ ਪੈਸੇ ਹੈਗੇ ਨੇ, ਉੱਥੋਂ ਲੈ ਲੇ, ਜੀ ਠੀਕ ਹੈ, ਜੀ ਲੇਕਿਨ ਗਰੀਬ ਆਦਮੀ ਜਿਹੜਾ ਹੈ, ਜਿਹੜੇ ਮੁਸਤਹਿਕ ਨੇ, ਉਹਨਾਂ ਪੈਸੇ ਕਿੱਥੋਂ ਲੈਣੇ ਨੇ? ਜੀ ਉਹਨਾਂ ਤੇ ਲੋਕਾਂ ਲਈ ਤੱਕਣਾ ਹੈ ਨਾ। ਜੀ ਔਰ ਉਹਦੇ ਵਾਸਤੇ ਅਸੀਂ ਮਦੀਨਾ ਟਰਸਟ ਨੇ ਜਿਹੜੇ ਇੱਥੇ ਅਸੀਂ ਮਾਸ਼ਾਅੱਲਾ। ਸਿਆਲਕੋਟ ਵਿੱਚ ਰਾਸ਼ਨ ਪੈਕ ਜਿਹੜੇ ਤਕਸੀਮ ਕੀਤੇ ਨੇ, ਅਸੀਂ ਅਸੂਲ ਇਹ ਬਣਾਇਆ ਸੀ। ਮਿਸਾਲ ਤੌਰ ਤੇ ਇੱਕ ਪਿੰਡ ਵਿੱਚ ਅਸੀਂ ਕਿਹਾ ਜੀ ਕਿੰਨੇ ਜ਼ਰੂਰਤਮੰਦ ਨੇ, ਜੀ ਉਹਨਾਂ ਨੇ ਮੈਨੂੰ ਇੱਕ ਲਿਸਟ ਭੇਜੀ ਜੀ ਜਿਹੜੇ 250 ਲੋਕਾਂ ਦੇ ਸਨ। ਜੀ ਮੈਂ ਉਹਨਾਂ ਨੂੰ ਬਾਅਦ ਚ ਦੱਸਿਆ ਨਹੀਂ, ਸਾਡਾ ਮਿਆਰ ਜ਼ਰਾ ਮੁਖਤਲਿਫ ਹੈ। ਜੀ ਉਹਦੇ ਵਿੱਚ ਇਹ ਸੀ ਕਿ ਪਹਿਲੇ ਨੰਬਰ ਤੇ ਬੇਵਾ, ਜੀ ਦੂਸਰੇ ਨੰਬਰ ਤੇ ਐਸਾ ਘਰ ਜਿਹਦਾ ਕਮਾਉਣ ਵਾਲਾ ਜਿਹੜਾ ਹੈ, ਜੀ ਉਹ ਬਿਮਾਰ ਹੈਗਾ, ਜੀ ਉਹ ਲਾਗਰ ਹੈ, ਉਹਨੂੰ ਫਾਲਜ ਹੈ ਜਾਂ ਕੋਈ ਐਸੀ ਬਿਮਾਰੀ ਹੈ, ਨਾਬੀਨਾ ਹੈ ਕੋਈ, ਉਹਦੇ ਵਾਸਤੇ। ਔਰ ਤੀਸਰੇ ਨੰਬਰ ਤੇ ਇਹ ਸੀ ਕਿ ਐਸੀ ਖਵਾਤੀਨ ਜਿਨ੍ਹਾਂ ਦੀ ਤਲਾਕ ਹੋਈ ਹੈ ਜੀ ਔਰ ਆਪਣੇ ਬੱਚੇ ਮੁਸ਼ਕਿਲ ਵਿੱਚ ਪਾਲਦੀਆਂ ਨੇ ਪਈਆਂ। ਜੀ ਚੌਥੇ ਨੰਬਰ ਤੇ ਜਿਹਦਾ ਕੋਈ ਘਰ ਵਾਲਾ ਜਿਹੜਾ ਜੇਲ੍ਹ ਵਿੱਚ ਹੈਗਾ, ਜੀ ਠੀਕ ਹੈ, ਮਾਸ਼ਾਅੱਲਾ, ਕਿਉਂਕਿ ਉਹਦੀ ਤੇ ਕਿਸੇ ਨੇ ਮਦਦ ਕਰਨੀ ਨਾ। ਬਿਲਕੁਲ ਅਗਰ ਔਰ ਉਹ ਪੰਜਵੇਂ ਨੰਬਰ ਤੇ ਕੋਈ ਬੇਸਹਾਰਾ ਹੈਗਾ। ਜੀ ਅਗਰ ਇਹਨਾਂ ਲੋਕਾਂ ਨੂੰ ਤੁਸੀਂ ਬਾਰ-ਬਾਰ ਵੀ ਰਾਸ਼ਨ ਦੇਣਾ ਹੋਏ ਜੀ ਤੇ ਤੁਸੀਂ ਦਿਓ, ਲੇਕਿਨ ਬਦਕਿਸਮਤੀ ਇਹ ਵੇ ਕਿ ਅਸੀਂ ਫਿਰ ਸਾਰੇ ਮੰਗਤ ਬੰਨੇ ਆ। ਜੀ ਫਿਰ ਜਿਹੜੇ ਸਾਰੇ ਜਿਹਦੇ ਤਲਕ ਹੁੰਦੇ ਨੇ ਜੀ ਉਹਨਾਂ ਨੂੰ ਉਹ ਦੇ ਰਿਹਾ ਹੁੰਦਾ ਨੇ, ਗਰੀਬ ਨੂੰ ਕੋਈ ਨਹੀਂ ਪੁੱਛਦਾ। ਜੀ ਗਰੀਬ ਨੂੰ ਪੁੱਛਣ ਵਾਸਤੇ ਜ਼ਰੂਰੀ ਹੈ, ਉਹਨਾਂ ਵਾਸਤੇ ਅਸੀਂ ਧਿਆਨ ਕਰੀਏ। ਉਹ ਵੈਸੇ ਹੀ ਅਸੀਂ ਗੁਰਬਤ ਦੀ ਸ਼ਰ੍ਹਾ ਤੇ ਕੋਈ 50% ਤੇ ਗੁਰਬਤ ਦੀ ਸ਼ਰ੍ਹਾ ਤੇ ਹੈਗੇ ਆ, ਜੀ 50% ਨੂੰ ਤੇ ਵੈਸੇ ਹੀ ਇਸ ਲਈ ਜ਼ਰੂਰਤ ਹੈਗੀ ਹੈ। ਜੀ ਲੇਕਿਨ ਅਗਰ ਅਸੀਂ ਇਮਾਨਦਾਰੀ ਨਾਲ ਕੋਈ ਚੀਜ਼ ਕਰਨਾ ਚਾਹੁੰਦੇ ਹਾਂ ਤੇ ਮੇਰੀ ਇੱਕੋ ਹੀ ਦਰਖਾਸਤ ਹੈਗੀ ਹੈ, ਜਿਹੜੇ ਲੋਕ ਮੁਖੱਯਰ ਨੇ, ਜਿਨ੍ਹਾਂ ਕੋਲ ਅੱਲਾ ਨੇ ਦਿੱਤਾ ਹੈਗਾ, ਜੀ ਉਹਨਾਂ ਦਾ ਉਹ ਅੱਲਾ ਵਾਸਤੇ ਇਨਵੈਸਟਮੈਂਟ ਕਰਨ। ਜੀ ਕਿਉਂਕਿ ਅੱਲਾ ਵਾਸਤੇ ਇਨਵੈਸਟਮੈਂਟ ਅਸੀਂ ਕੋਈ ਨਹੀਂ ਕਰਦੇ, ਜੀ ਅਸੀਂ ਬੰਦਿਆਂ ਵਾਸਤੇ ਕਰਨੇ ਆ। ਜੀ ਦੇਖਨੇ ਆ ਕਿਹੜਾ ਬੰਦਾ ਪੈਸੇ ਮੰਗਣ ਆਏ ਆ, ਜੀ ਉਹ ਬੰਦਾ ਦੇਖ ਕੇ ਤੇ ਅਸੀਂ ਪੈਸੇ ਦਿੰਨੇ ਆ। ਕਿਉਂਕਿ ਅਸੀਂ ਦੇਖਨੇ ਆ ਕਿ ਇਹਨੂੰ ਅਸੀਂ ਪੈਸੇ ਦੇਵਾਂਗੇ, ਕੱਲ ਨੂੰ ਸਾਨੂੰ ਕੋਈ ਕੰਮ ਪਏਗਾ ਤੇ ਸਾਡੀ ਮਦਦ ਕਰ ਸਕੇਗਾ। ਜੇ ਅੱਲਾ ਵਾਸਤੇ ਅਸੀਂ ਦੇਣਾ ਸ਼ੁਰੂ ਕਰ ਦੇਂਗੇ, ਔਰ ਸਭ ਤੋਂ ਵੱਡੀ ਜ਼ਰੂਰਤ ਹੈ ਵੇ ਕਿ ਅਸੀਂ ਜਿਹੜੀ ਵੀ ਕਿਸੇ ਦੀ ਮਦਦ ਕਰੀਏ, ਅਸੀਂ ਦਿਖਲਾਵਾ ਕਰਕੇ ਨਾ ਕਰੀਏ। ਬਹੁਤ ਬਦਕਿਸਮਤੀ ਹੈਗੀ ਹੈ, ਜੀ ਲੋਕ ਕੋਈ 4-5 ਹਜ਼ਾਰ ਰੁਪਏ ਦਾ ਪੈਕਟ ਲੈ ਜਾਂਦੇ ਨੇ, ਜੀ ਜਾ ਕੇ ਤੇ ਤਸਵੀਰਾਂ ਖਿਚਾਉਂਦੇ ਨੇ ਜੀ ਉਹਨਾਂ ਲੋਕਾਂ ਦੀਆਂ ਜਿਹੜੇ ਪਹਿਲੇ ਜਿਨ੍ਹਾਂ ਦੀ ਨਾ ਮਜਰੂ ਹੋਈ ਹੈ। ਇਹ ਜੀ। ਬਹੁਤ ਗਲਤ ਤਰੀਕਾ ਹੈਗਾ। ਤਰੀਕਾ ਇਹੋ ਹੀ ਹੈ ਕਿ ਤੁਸੀਂ ਇੱਕ ਹੱਥ ਨੂੰ ਤੂੰ ਦਿਓ, ਦੂਸਰੇ ਹੱਥ ਨੂੰ ਪਤਾ ਨਾ ਲੱਗੇ। ਜੇ ਤੁਸੀਂ ਬਹੁਤ ਹੀ ਜ਼ਰੂਰੀ ਦੱਸਣਾ, ਹੁਣ ਅਸੀਂ ਜੈਸੇ ਮਦੀਨਾ ਟਰਸਟ ਨੇ ਅਸੀਂ ਕੀਤਾ ਸੀ, ਜਿਸ ਲਈ ਅਸੀਂ ਰਾਸ਼ਨ ਗੱਡੀ ਤੇ ਲੋਡ ਕਰਦੇ ਸਾਂ, ਉਸ ਲਈ ਅਸੀਂ ਐਵੇਂ ਇੱਕ ਫੋਟੋ ਬਣਾ ਲੈਂਦੇ ਸਾਂ। ਜੀ ਜਿਸ ਲਈ ਉਹਨਾਂ ਨੂੰ ਕਿਹਾ ਸੀ, ਜਿਸ ਲਈ ਤੁਸੀਂ ਜਾ ਕੇ ਉੱਥੇ ਉਤਾਰੋਗੇ, ਤੁਸੀਂ ਇੱਕ ਫੋਟੋ ਉਹ ਬਣਾ ਲੈਣੀ ਹੈ। ਕਿਸੇ ਦੇ ਘਰ ਕਿਸੇ ਨੂੰ ਬੁਲਾਉਣਾ ਨਹੀਂ, ਆਪਣੇ ਡੇਰੇ ਤੇ ਉਹ ਸਮਾਨ ਲੈਣਾ, ਘਰ ਜਾ ਕੇ ਤੁਸੀਂ ਤਕਸੀਮ ਕਰਨਾ, ਚਾਹ ਕੇ ਕਿਸੇ ਦੀ ਅਨਾਜ ਜਿਹੜੀ ਮੁਤਾਸਰ ਨਾ ਹੋਏ। ਤੇ ਇਹ ਵੇਲਾ ਬਹੁਤ ਔਖਾ ਹੈ। ਅਸੀਂ ਜਿਸ ਵੇਲੇ ਤੋਂ ਗੁਜ਼ਰਨੇ ਆ ਨਾ ਪਏ, ਬਹੁਤ ਔਖਾ ਵੇਲਾ ਹੈਗਾ। ਇਹਦੇ 'ਚ ਅੱਲਾ ਦੀ ਰਾਹ ਵਿੱਚ ਖਰਚ ਕਰਕੇ ਤੁਸੀਂ ਆਪਣੇ ਆਪ ਨੂੰ ਅਮਰ ਹੋ ਸਕਦੇ ਹੋ, ਆਸਾਨੀ ਹੋ ਸਕਦੀ ਤੁਹਾਡੇ ਲਈ, ਔਰ ਤੁਹਾਡੇ ਰਿਸਕ 'ਚ ਕਮੀ ਨਹੀਂ ਹੋਣੀ, ਤੁਹਾਡੇ ਰਿਸਕ 'ਚ ਇਜ਼ਾਫਾ ਹੋਣਾ ਹੈ। ਇਸ ਮੌਕੇ ਤੇ ਸਿਆਲਕੋਟ ਵਿੱਚ, ਸਿਆਲਕੋਟ ਦੀਆਂ ਜਿੰਨੀਆਂ ਗੈਰ ਸਰਕਾਰੀ ਤਨਜ਼ੀਮਾਂ ਨੇ, ਇਹਦੇ ਇਲਾਵਾ ਪੂਰੇ ਪੰਜਾਬ ਦੇ ਵਿੱਚ, ਚੁੱਕੇ ਅਸੀਂ ਮੁਮਕਿਨ ਹੈ ਤੁਸੀਂ ਜਾਣਦੇ ਹੋ, ਅਸੀਂ ਗਰੁੱਪ ਬਣਾਏ ਆ, ਉਹਦੇ ਤਹਿਤ ਜਿੱਥੇ ਵੀ ਕੋਈ ਨੇਕੀ ਦਾ ਕੰਮ ਹੋ ਰਿਹਾ, ਅਸੀਂ ਚਾਹ ਰਹੇ ਹਾਂ ਕਿ ਉਹਦਾ ਪਤਾ ਲੱਗੇ। ਔਰ ਮੈਂ ਇਸ ਮੌਕੇ ਤੇ ਸਿਆਲਕੋਟ ਦੀ ਇੰਤਜ਼ਾਮੀਆ ਦਾ ਖਾਸ ਤੌਰ ਤੇ ਡਿਪਟੀ ਕਮਿਸ਼ਨਰ ਸਿਆਲਕੋਟ ਮੁਹਤਰਮਾ ਸਬਾ ਅਸਗਰ ਅਲੀ ਸਾਹਿਬਾ ਦਾ, ਉਹਨਾਂ ਦੀ ਟੀਮ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ, ਜਿਨ੍ਹਾਂ ਨੇ ਜਿਹੜੀ ਵੀ ਚੀਜ਼ ਸਾਨੂੰ ਕਿਸੇ ਨੇ ਭੇਜੀ ਉਸ ਗਰੁੱਪ ਵਿੱਚ, ਅਸੀਂ ਡੀਸੀ ਸਾਹਿਬਾਂ ਨਾਲ ਸ਼ੇਅਰ ਕੀਤੀ, ਡੀਸੀ ਸਾਹਿਬਾਂ ਨੇ ਫੌਰੀ ਤੌਰ ਤੇ ਉਹਦੇ ਤੇ ਐਕਸ਼ਨ ਲਿਆ। ਔਰ ਅੱਗੋਂ ਵੀ ਉਹ ਚਾਹ ਰਹੀਆਂ ਨੇ ਕਿ ਵੀ ਕਿਸੇ ਤਰ੍ਹਾਂ ਅਸੀਂ ਐਸਾ ਇੱਕ ਮਨਸੂਬਾ ਬਣਾਈਏ, ਕੰਟੀਜੈਂਸੀ ਪਲਾਨ ਬਣਾਈਏ ਦਰਿਆ ਸੈਲਾਬ ਤੋਂ ਨਿਪਟਣ ਵਾਸਤੇ, ਜਿਹਦੇ ਵਿੱਚ ਜਿੰਨੇ ਬਿਹਤਰ ਇਕਦਾਮਾਤ ਹੋਣ, ਤਾਂ ਕਿ ਅਸੀਂ ਜਿਸ ਤਰ੍ਹਾਂ ਕੋਸ਼ਿਸ਼ ਕਰਕੇ ਜਦੋਂ ਵੀ ਕੋਈ ਇਹੋ ਜਿਹੀ ਆਫਤ ਆਵੇ ਤੇ ਘੱਟ ਤੋਂ ਘੱਟ ਨੁਕਸਾਨ ਹੋਵੇ, ਕਿਉਂਕਿ ਨੁਕਸਾਨ ਤੇ ਹੋਣਾ ਹੈ। ਜੀ ਬਿਲਕੁਲ। ਉਹ ਨੁਕਸਾਨ ਨੂੰ ਬਚਾਉਣ ਵਾਸਤੇ ਇੱਕ ਤੇ ਅੱਲਾ ਕੋਲੋਂ ਅਸੀਂ ਡਰਨਾ ਸ਼ੁਰੂ ਕਰੀਏ, ਦੂਸਰਾ ਅਸੀਂ ਜਿਹੜੇ ਅੱਲਾ ਦੀ ਤਰਫੋਂ ਅਹਿਕਾਮਾਤ ਨੇ ਉਹਦੇ ਤੇ ਅਮਲ ਦਰਾਮਦ ਸ਼ੁਰੂ ਕਰ ਦਈਏ। ਅਸੀਂ ਲੋਕਾਂ ਦਾ ਹੱਕ ਨਾ ਖਾਈਏ, ਯਤੀਮਾਂ ਦਾ ਹੱਕ ਨਾ ਖਾਈਏ, ਰਿਸ਼ਵਤ ਨਾ ਖਾਈਏ ਤੇ ਕਿਸੇ ਨਾਲ ਜ਼ਿਆਦਤੀ ਨਾ ਕਰੀਏ। ਤੇ ਮੇਰਾ ਖਿਆਲ ਹੈਗਾ ਅਸੀਂ ਇਹਨਾਂ ਸੈਲਾਬਾਂ ਤੋਂ ਬਚ ਸਕਨੇ ਹਾਂ। ਜੀ ਬਿਲਕੁਲ ਸਾਹਿਬ, ਆਖਰ ਵਿੱਚ ਅਸੀਂ ਚਾਹਾਂਗੇ ਕਿ ਤੁਸੀਂ ਜਿਹੜਾ ਸੈਲਾਬ ਦੇ ਦਿਨਾਂ 'ਚ ਬੜਾ ਮਾਸ਼ਾਅੱਲਾ ਇੱਕ ਅੱਛਾ ਕੰਮ ਕੀਤਾ ਹੈ, ਉਹਦੇ ਤਜਰਬਾਤ ਦੀ ਰੋਸ਼ਨੀ ਵਿੱਚ ਨਾਜ਼ਰੀਨ ਨੂੰ ਕੋਈ ਪੈਗਾਮ ਦਿਓ। ਪੈਗਾਮ ਇਹੋ ਹੀ ਹੈ ਕਿ ਅਸੀਂ, ਜਿਵੇਂ ਪਹਿਲੇ ਤੇ ਪੈਗਾਮ ਦੇ ਦਿੱਤਾ ਕਿ ਇਹੋ ਹੀ ਹੈਗਾ
ਕਿ ਅਸੀਂ ਅੱਲਾਹ ਕੋਲੋਂ ਡਰੀਏ ਜੀ ਔਰ ਉਹਦੇ ਅਹਿਕਾਮਾਤ ਤੇ ਅਸੀਂ ਅਮਲ ਦਰਾਮਦ ਕਰੀਏ ਜੀ ਤੇ ਫਿਰ ਅੱਲਾਹ ਜਿਸ ਗੁੱਸੇ ਵਿੱਚ ਹੈਗਾ ਹੈ, ਮੁਮਕਿਨ ਹੈ ਉਹ ਗੁੱਸਾ ਠੰਡਾ ਹੋ ਸਕੇ। ਔਰ ਗੁੱਸਾ ਠੰਡਾ ਕਰਨ ਦਾ ਤਰੀਕਾ ਇਹੋ ਹੀ ਹੈ ਕਿ ਨਬੀ ਪਾਕ ਸੱਲੱਲਾਹੁ ਅਲੈहि ਵਸੱਲਮ ਦੀ ਤਾਲੀਮਾਤ ਤੇ ਉਹਨਾਂ ਦੇ ਅਹਿਕਾਮਾਤ ਤੇ ਕੁਰਾਨ ਕਰੀਮ ਦੇ ਅਹਿਕਾਮਾਤ ਤੇ ਅੱਲਾਹ ਦੇ ਜਿਹੜੇ ਅਹਿਕਾਮਾਤ ਨੇ ਉਹਦੇ ਤੇ ਅਮਲ ਕਰੀਏ ਤੇ ਮੇਰਾ ਖਿਆਲ ਹੈ ਅੱਲਾਹ ਦਾ ਜਿਹੜਾ ਗੁੱਸਾ ਹੈ ਉਹ ਠੰਡਾ ਹੋ ਜਾਏਗਾ ਔਰ ਇਹ ਜਿਹੜੇ ਪਹਾੜ ਜਿਹੜੇ ਬੱਦਲ ਇਹਨਾਂ ਦਾ ਵੀ ਗੁੱਸਾ ਠੰਡਾ ਹੋ ਸਕੇਗਾ। ਤੇ ਇੱਕੋ ਹੀ ਤਰੀਕਾ ਹੈ ਕਿ ਅਸੀਂ ਅੱਲਾਹ ਦੀ ਮੰਨਣੀ ਸ਼ੁਰੂ ਕਰ ਦਈਏ। ਅੱਲਾਹ ਨੂੰ ਤੇ ਸਾਰੇ ਮੰਨਦੇ ਨੇ ਜੀ, ਅੱਲਾਹ ਦੀ ਮੰਨਣੀ ਸ਼ੁਰੂ ਕਰ ਦਈਏ ਤੇ ਮੁਮਕਿਨ ਹੈ ਇਹ ਸੈਲਾਬਾਂ ਦਾ ਇਹ ਜਿਹੜਾ ਸਾਡੇ ਤੋਂ ਇਸ ਲਈ ਮੁਸ਼ਕਲ ਹੈ ਉਸ ਮੁਸ਼ਕਲ ਤੋਂ ਅਸੀਂ ਨਿਜਾਤ ਦਾ ਨਾਜ਼ਰੀਨ ਅਸੀਂ ਅਬਦੁਲ ਸ਼ਕੂਰ ਮਿਰਜ਼ਾ ਸਾਹਿਬ ਦੇ ਸ਼ੁਕਰਗੁਜ਼ਾਰ ਹਾਂ ਕਿ ਨਾ ਆਪਣੇ ਕੀਮਤੀ ਤਰੀਨ ਵਕਤ 'ਚ ਸਾਨੂੰ ਵਕਤ ਦਿੱਤਾ ਤੇ ਨਾਜ਼ਰੀਨ ਆਪਣੇ ਮੁਫੀਦ ਮਸ਼ਵਰੇ ਤੇ ਤਜਰਬਾਤ ਸਾਡੇ ਨਾਲ ਸਾਂਝ ਕੀਤੇ ਜਿਹੜੇ ਨਾਜ਼ਰੀਨ ਤੁਹਾਨੂੰ ਬੜੇ ਪਸੰਦ ਆਏ ਹੋਣਗੇ। ਨਾਜ਼ਰੀਨ ਇਹਨੂੰ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਜੇ। ਆਖਿਰ 'ਚ ਆਪਣੇ ਮੇਜ਼ਬਾਨ ਸ਼ਮੀਮ ਅਹਿਮਦ ਕਿਲਾਨੀ ਨੂੰ ਇਜਾਜ਼ਤ ਦਿਓ। ਰੱਬ ਰਾਖਾ, ਅੱਲਾਹ ਹਾਫਿਜ਼।